बिस्मिल्लाहिर्रहमानिर्रहीम जाहिद आटो होंडा सर्विस भावलपुर तो। हाँ जी दोस्तों, की हाल है जी? ठीक है दोस्तों, अज तुहानू असीं दसांगे कि मोटरसाइकिल दे ना इंजन दे विचों बहुत सारी आवाज़ां खौफनाक आवाज़ां आ रही सी। वो आवाज़ां नू खत्म करने का जिहड़ा तरीका वो दसांगे, किस तरीके नाल खत्म कर सकते हैं, तो बिल्कुल आसान तरीके नाल तुहानू समझावांगे। हाँ जी दोस्तों, ये देखो टाइम चैन की आवाज़ कितनी प्ले आ, ये बहुत ज़्यादा प्ले आ, जिहदी वजह तो इंजन दे विचों बहुत खौफनाक आवाज़ां आ रही सी। कस्टमर बड़ा परेशान सी आवाज़ां सुन के। ते असीं हुण इहनूं टाइम चैन नूं खोल के देख रहे हैं। टाइम चैन दे विच बहुत ज़्यादा प्ले आ, ते इह प्ले नूं खत्म करने वास्ते असीं हुण इहदी टाइम चैन खोलांगे ते इह भी दसांगे की फॉल्ट आ। तो वीडियो अच्छी लगे लाइक करना, शेयर करना और सब्सक्राइब करना और अपनी दुआवां याद रखना। हुण चलते हैं वीडियो की तरफ। हाँ जी दोस्तों, ये असीं सब तो पहले इहदा मैगनेट खोलांगे, तो मैगनेट खोल के फिर मैगनेट प्लेट भी खोलांगे तो तुहानूं चैक कराउने असीं कि किस तरीके दे नाल टाइम चैन दे विच किहड़ा फॉल्ट आ। तो फॉल्ट नूं बिल्कुल ओके करांगे ते मोटरसाइकिल दा इंजन बेआवाज़ करांगे बिल्कुल मुनासिब पैसिਆਂ दे नाल। ते हुण इहदा मैगनेट खोल लिया असीं, ते मैगनेट खोलते वक्त इहनूं पुलर दे नाल खोलना चाहिदा, थोड़ियां मार के नहीं। इहनूं बहुत सारे मकैनिक भाई इहनूं थोड़ियां नाल खोलदे आ, थोड़ी दी चोट मार के ਉਹਦੇ ਨਾਲ ਇਹਦਾ ਕਰੰਟ ਦੇ ਵਿੱਚ ਪ੍ਰੋਬਲਮ ਪੈਦਾ ਹੁੰਦਾ ਵਾ। ਇਹਨੂੰ ਥੋੜੀ ਮਾਰ ਕੇ ਕਦੀ ਵੀ ਨਹੀਂ ਖੋਲਣਾ ਚਾਹੀਦਾ, ਇਹਨੂੰ ਪੁਲਰ ਲਾ ਕੇ ਮੈਗਨੇਟ ਨੂੰ ਖੋਲਣਾ ਚਾਹੀਦਾ। ਤੇ ਇਸ ਤਰੀਕੇ ਦੇ ਨਾਲ ਤੇ ਹੁਣ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਇਹ ਦੋਸਤੋ, ਇਹ ਦੇਖੋ ਮੈਗਨੇਟ ਖੁੱਲ ਗਿਆ ਵਾ, ਤੇ ਹੁਣ ਮੈਗਨੇਟ ਪਲੇਟ ਨੂੰ ਅਸੀਂ ਖੋਲਾਂਗੇ। ਹਾਂਜੀ ਦੋਸਤੋ, ਇਸ ਤਰੀਕੇ ਦੇ ਨਾਲ ਬਿਟ ਦੇ ਨਾਲ ਇਹ ਤੁਸੀਂ ਗੋਲ ਪਲੇਟ ਦਾ ਜਿਹੜਾ ਨੈਟ ਆ ਉਹ ਇਸ ਤਰੀਕੇ ਦੇ ਨਾਲ ਤੁਸੀਂ ਬਿਟ ਦੇ ਨਾਲ ਖੋਲ ਸਕਦੇ ਆ, ਬਿਟ ਵਾਲੇ ਪੇਚਕਸ ਦੇ ਨਾਲ। ਤੇ ਇਹ ਵੀ ਆਸਾਨੀ ਦੇ ਨਾਲ ਖੁੱਲ ਜਾਂਦੇ, ਬਿਟ ਦੇ ਨਾਲ ਖੋਲਣਾ ਚਾਹੀਦਾ। ਬਹੁਤ ਸਾਰੇ ਮਕੈਨਿਕ ਪੇਚਕਸ ਦੇ ਨਾਲ ਛੋਟਾ ਮਾਰ ਕੇ ਖੋਲਦੇ, ਉਹ ਨਹੀਂ, ਇਹਦੀ ਬਿਟ ਹੁੰਦੀ ਹੈ, ਬਿਟ ਦੇ ਨਾਲ ਇਹ ਤੁਸੀਂ ਖੋਲਣਾ ਚਾਹੀਦਾ। ਜਦੋਂ ਵੀ ਖੋਲੋਗੇ ਆਸਾਨੀ ਨਾਲ ਖੁੱਲ ਜਾਏਗਾ। ਹਾਂਜੀ ਦੋਸਤੋ, ਇਹ ਦੇਖੋ ਤੁਹਾਡੇ ਸਾਹਮਣੇ ਪਲੇਟ ਨੂੰ ਅਸੀਂ ਖੋਲ ਲਿਆ ਵਾ। ਮੈਗਨੇਟ ਪਲੇਟ ਨੂੰ ਖੋਲ ਕੇ ਤੇ ਬਾਹਰ ਕੱਢ ਕੇ ਤੇ ਤੁਹਾਨੂੰ ਦਿਖਾਉਂਦੇ ਆ ਕਿ ਇਹਦੀ ਟੈਮੇ ਚੈਨ ਦਾ ਪੰਪ ਵੀ ਚੈੱਕ ਕਰਦੇ ਆ। ਟੈਮੇ ਚੈਨ ਦੀ ਕਾਫੀ ਸਾਰੀ ਪਲੇ ਆ, ਤੇ ਉਹ ਪਲੇ ਨੂੰ ਖਤਮ ਕਰਨ ਵਾਸਤੇ ਇਹਦੀ ਟੈਮੇ ਚੈਨ ਪਹਿਲੋਂ ਵੀ ਇਹ ਅੱਛੀ ਕੰਪਨੀ ਦੀ ਪਾਈ ਸੀ ਜੈਨੀਅਨ, ਤੇ ਹੁਣ ਵੀ ਅਸੀਂ ਜਿਹੜੀ ਇਹਦੇ 'ਚ ਪਾਵਾਂਗੇ ਉਹ ਵੀ ਅੱਛੀ ਕੰਪਨੀ ਦੀ ਹੀ ਫਿਟਿੰਗ ਕਰਾਂਗੇ। ਤੇ ਇਹਦਾ ਟਾਈਮਿੰਗ ਚੈਨ ਵਾਲਾ ਜਿਹੜਾ ਪੰਪ ਆ ਯੈਸਟਰ, ਉਹਨੂੰ ਵੀ ਅਸੀਂ ਖੋਲ ਕੇ ਚੈੱਕ ਕਰਾਂਗੇ ਕਿ ਉਹਦੇ 'ਚ ਕੋਈ ਮਸਲਾ ਤਾਂ ਨਹੀਂ। ਤੇ ਇਹਦਾ ਜਿਹੜਾ ਸਪਰਿੰਗ ਉਹ ਟਾਈਮਿੰਗ ਚੈਨ ਵਾਲਾ ਉਹਨੂੰ ਵੀ ਚੈੱਕ ਕਰਾਂਗੇ। ਤੇ ਦੋਸਤੋ, ਇਹਦੇ ਤੁਹਾਨੂੰ ਦਿਖਾ ਰਹੇ ਆ ਇਹਦਾ ਜਿਹੜਾ ਪੰਪ, ਇਹਦੇ 'ਚ ਹਵਾ ਦਾ ਪ੍ਰੈਸ਼ਰ ਮਾਰ ਕੇ ਵੀ ਚੈੱਕ ਕਰਦੇ ਆ, ਹਵਾ ਲੀਕ ਤਾਂ ਨਹੀਂ ਕਰਦਾ, ਕੰਮ ਸਹੀ ਕਰਦਾ ਪੰਪ। ਫਿਰ ਉਸ ਤੋਂ ਬਾਅਦ ਅਸੀਂ ਇਹਦੀ ਟਾਈਮਿੰਗ ਚੈਨ ਵੀ ਖੋਲ ਕੇ ਦਿਖਾਉਂਦੇ ਆ ਤੁਹਾਨੂੰ। ਹਾਂਜੀ ਦੋਸਤੋ, ਇਹ ਦੇਖੋ ਹੁਣ ਟਾਈਮਿੰਗ ਚੈਨ ਦੇ ਜਿਹੜੇ ਅੱਗੇ ਟਾਈਮਿੰਗ ਵਾਲੀ ਗਰਾਰੀ ਆ ਉਹਨੂੰ ਅਸੀਂ ਖੋਲ ਰਹੇ ਆ। ਖੋਲਣ ਤੋਂ ਬਾਅਦ ਅਸੀਂ ਟਾਈਮਿੰਗ ਚੈਨ ਨੂੰ ਬਾਹਰ ਕੱਢ ਕੇ ਤੁਹਾਨੂੰ ਦਿਖਾਉਂਦੇ ਆ। ਹਾਂਜੀ ਦੋਸਤੋ, ਹਾਂਜੀ ਦੋਸਤੋ, ਇਹ ਦੇਖੋ ਹੁਣ ਟਾਈਮਿੰਗ ਚੈਨ ਨੂੰ ਅਸੀਂ ਬਾਹਰ ਕੱਢ ਰਹੇ ਆ, ਤੁਹਾਨੂੰ ਦਿਖਾਉਂਦੇ ਆ। ਇਸ ਤਰੀਕੇ ਦੇ ਨਾਲ ਟਾਈਮਿੰਗ ਚੈਨ ਨੂੰ ਅਸੀਂ ਬਾਹਰ ਕੱਢ ਕੇ ਤੁਹਾਨੂੰ ਦਿਖਾਉਂਦੇ ਆ। ਟਾਈਮਿੰਗ ਚੈਨ ਬਾਹਰ ਆ ਗਈ ਆ, ਤੇ ਹੁਣ ਅਸੀਂ ਇਹਦੇ 'ਚ ਜਿਹੜੀ ਪਾ ਰਹੇ ਆ ਨਵੀਂ ਟਾਈਮਿੰਗ ਚੈਨ ਉਹ ਵੀ ਦਿਖਾਵਾਂਗੇ ਤੁਹਾਨੂੰ। ਦੋਸਤੋ, ਅਸੀਂ ਇਹਦੀ ਅੱਛੇ ਤਰੀਕੇ ਨਾਲ ਸਫਾਈ ਕਰਾਂਗੇ। ਸਫਾਈ ਕਰਨੇ ਤੋਂ ਬਾਅਦ ਫਿਰ ਇਹਦੇ 'ਚ ਨਵੀਂ ਟਾਈਮਿੰਗ ਚੈਨ ਫਿਟਿੰਗ ਕਰਾਂਗੇ। ਤੇ ਨਵੀਂ ਜਿਹੜੀ ਟਾਈਮਿੰਗ ਚੈਨ ਅਸੀਂ ਫਿਟਿੰਗ ਕਰ ਰਹੇ ਹਾਂ DID ਦੀ ਜਾਪਾਨੀ ਟਾਈਮਿੰਗ ਚੈਨ ਪਾ ਰਹੇ ਹਾਂ। ਇਹਦੀ ਕੁਆਲਿਟੀ ਬਹੁਤ ਜ਼ਬਰਦਸਤ ਹੈ। ਇਹਦੇ ਜਿਹੜੇ ਰਬੜ ਵਾਲੇ ਰੂਲੇ ਇਹਨਾਂ ਦੀ ਕੁਆਲਿਟੀ ਵੀ ਬਹੁਤ ਜ਼ਬਰਦਸਤ ਆ, ਔਰ ਨਾ ਖਰਾਬ ਹੋਣੇ ਵਾਲੇ ਰੂਲੇ ਆ, ਤੇ ਬਹੁਤ ਹੀ ਅਲੱਗ ਕਿਸਮ ਦੀ ਇਹ ਟਾਈਮਿੰਗ ਚੈਨ ਆ। ਤੇ ਦੋਸਤੋ, ਅਸੀਂ ਜਦੋਂ ਵੀ ਮੋਟਰਸਾਈਕਲ ਵਿੱਚ 70 ਜਾਂ ਚੈਨਾਂ ਦੀ ਮੋਟਰਸਾਈਕਲ ਅਸੀਂ DID ਦੀ ਟਾਈਮਿੰਗ ਚੈਨ ਪਾਉਂਦੇ ਹਾਂ। ਬਹੁਤ ਜ਼ਬਰਦਸਤ ਕੁਆਲਿਟੀ ਆ, ਬਹੁਤ ਜ਼ਬਰਦਸਤ ਤਰੀਕੇ ਨਾਲ ਚੱਲਦੀ ਆ। ਤੇ ਅਸੀਂ ਹੁਣ ਇਸ ਮੋਟਰਸਾਈਕਲ 'ਚ ਵੀ ਇਹੀ ਟਾਈਮਿੰਗ ਚੈਨ ਪਾ ਰਹੇ ਹਾਂ, ਜਾਪਾਨੀ ਟਾਈਮਿੰਗ ਚੈਨ ਆ। ਤੇ ਹਾਂਜੀ ਦੋਸਤੋ, ਇਹ ਦੇਖੋ
ਟੈਮੇ ਚੈਨ ਨੂੰ ਅਸੀਂ ਬਾਹਰ ਕੱਢ ਲਿਆ ਤੇ ਹੁਣ ਫਿਟਿੰਗ ਕਰਨ ਲੱਗੇ ਆ। ਇਸ ਤਰੀਕੇ ਦੇ ਨਾਲ ਫਿਟਿੰਗ ਹੋ ਜਾਂਦੀ ਹੈ ਇਹ ਬਿਲਕੁਲ ਆਸਾਨੀ ਦੇ ਨਾਲ। ਜਦੋਂ ਵੀ ਤੁਸੀਂ ਮੋਟਰਸਾਈਕਲ ਦੀ ਤੁਹਾਡੀ ਟੈਮੀ ਚੈਨ ਆਵਾਜ਼ ਕਰੇ ਤਾਂ ਹਮੇਸ਼ਾ ਜਾਪਾਨੀ ਹੀ ਟੈਮੀ ਚੈਨ ਇਸਤੇਮਾਲ ਕਰਨੀ ਚਾਹੀਦੀ ਆ। ਚਾਈਨਾ ਦੀ ਟੈਮੀ ਚੈਨ ਬਹੁਤ ਜਲਦ ਆਵਾਜ਼ ਕਰ ਜਾਂਦੀ ਆ ਤੇ ਇਹ ਟੈਮੀ ਚੈਨ ਕਾਫੀ ਅਰਸਾ ਤੱਕ ਚੱਲ ਜਾਂਦੀ ਹੈ ਤੇ ਬਹੁਤ ਜ਼ਬਰਦਸਤ ਕੰਮ ਕਰਦੀ ਆ। ਤੇ ਟੈਮੀ ਚੈਨ ਜਿਹੜੇ ਰੂਲੇ ਆ ਇਹ ਵੀ ਅਸੀਂ BID ਦੇ ਜਾਪਾਨੀ ਹੀ ਪਾ ਰਹੇ ਆ ਤੇ ਬਹੁਤ ਜ਼ਬਰਦਸਤ ਚੱਲਦੇ ਆ ਵੀ, ਆਵਾਜ਼ ਨਹੀਂ ਕਰਦੇ। ਟੈਮੀ ਚੈਨ ਦਾ ਜਿਹੜਾ ਵੱਡੇ ਵਾਲਾ ਰੂਲਾ ਉਹਦਾ ਬੋਲਟ ਨੂੰ ਅਸੀਂ ਟਾਈਟ ਕਰ ਰਹੇ ਹਾਂ ਫਿਟਿੰਗ ਕਰਕੇ। ਫਿਟਿੰਗ ਕਰਨਾ ਬਿਲਕੁਲ ਆਸਾਨ ਆ, ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਫਿਟਿੰਗ ਹੋ ਜਾਂਦੀ ਹੈ। ਤੇ ਦੋਸਤੋ ਇਸ ਤਰੀਕੇ ਦੇ ਨਾਲ ਫਿਟਿੰਗ ਕਰਕੇ ਤੇ ਇਹਨੂੰ ਤੁਸੀਂ ਕਰ ਸਕਦੇ ਹੋ। ਛੋਟਾ ਰੂਲਾ ਉਸ ਤੋਂ ਬਾਅਦ ਅਸੀਂ ਫਿਟਿੰਗ ਕਰਾਂਗੇ। ਟੈਮੀ ਚੈਨ ਵਾਲਾ ਜਿਹੜਾ ਪੰਪ ਹੈ ਦਾ ਬਿਲਕੁਲ ਠੀਕ ਆ, ਬਿਲਕੁਲ ਸਹੀ ਕੰਮ ਕਰ ਰਿਹਾ। ਉਹਨੂੰ ਹੁਣ ਅਸੀਂ ਸਾਫ਼ ਕਰਕੇ ਲਾ ਦਾਂਗੇ। ਸਪਰਿੰਗ ਇਹਦਾ ਆਪਣਾ ਜੈਨੂਇਨ ਬਿਲਕੁਲ ਠੀਕ ਆ, ਸਪਰਿੰਗ ਨੂੰ ਵੀ ਫਿਟਿੰਗ ਕਰ ਰਹੇ ਆ। ਉਸ ਤੋਂ ਬਾਅਦ ਅਸੀਂ ਇਹਦੀ ਜਿਹੜੀ ਮੈਗਨੇਟ ਪਲੇਟ ਹੈ ਉਹਨੂੰ ਫਿਟਿੰਗ ਕਰਾਂਗੇ। ਬੋਲਟ ਐਡ ਕਰਨੇ ਤੋਂ ਬਾਅਦ ਅਸੀਂ ਇਹਦੀ ਮੈਗਨੇਟ ਪਲੇਟ ਨੂੰ ਅੱਛੇ ਤਰੀਕੇ ਨਾਲ ਸਾਫ਼ ਕਰਾਂਗੇ। ਸਾਫ਼ ਕਰਨੇ ਤੋਂ ਬਾਅਦ ਅਸੀਂ ਇਹਦੀ ਫਿਟਿੰਗ ਕਰਾਂਗੇ। ਫਿਟਿੰਗ ਕਰਨੇ ਦਾ ਤਰੀਕਾ ਬਿਲਕੁਲ ਆਸਾਨ ਆ, ਜਿਸ ਤਰੀਕੇ ਨਾਲ ਅਸੀਂ ਖੋਲੀ ਉਸੇ ਤਰੀਕੇ ਨਾਲ ਅਸੀਂ ਇਹਨੂੰ ਫਿਟਿੰਗ ਕਰਾਂਗੇ। ਹਾਂਜੀ ਦੋਸਤੋ, ਮੈਗਨੇਟ ਪਲੇਟ ਦੇ ਬੋਲਟ ਨੂੰ ਅਸੀਂ ਟਾਈਟ ਕਰਾਂਗੇ ਮੋਟੀ ਬਿੱਟ ਦੇ ਨਾਲ। ਇਸ ਤਰੀਕੇ ਦੇ ਨਾਲ ਅਸੀਂ ਮੈਗਨੇਟ ਪਲੇਟ ਨੂੰ ਅਸੀਂ ਟਾਈਟ ਕਰਕੇ ਅੱਛੇ ਤਰੀਕੇ ਨਾਲ ਮੈਗਨੇਟ ਨੂੰ ਸਾਫ਼ ਕਰਕੇ ਫਿਰ ਮੈਗਨੇਟ ਟਾਈਟ ਕਰਾਂਗੇ ਅਸੀਂ। ਦੋਸਤੋ ਇਹ ਗੱਡੀ ਜਿਹੜੀ ਸਾਡੇ ਕੋਲ ਕਾਫੀ ਦੂਰੋਂ ਸਫ਼ਰ ਕਰਕੇ ਆਈ ਆ, ਤਕਰੀਬਨ 35-40 ਕਿਲੋਮੀਟਰ ਸਫ਼ਰ ਕਰਕੇ ਫਿਰ ਸਾਡੇ ਕੋਲ ਮੋਟਰਸਾਈਕਲ ਬਣਵਾਉਣ ਵਾਸਤੇ ਆਈ ਆ। ਤੇ ਅਸੀਂ ਕਾਫੀ ਅਰਸੇ ਤੋਂ ਸਾਡੇ ਕੋਲ ਕਸਟਮਰ ਕੰਮ ਕਰਵਾਉਂਦਾ ਵਾ ਤੇ ਮਾਸ਼ਾਅੱਲਾ ਅਸੀਂ ਇਹਨਾਂ ਦਾ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਕੰਮ ਕਰਕੇ ਦਿੰਦੇ ਹੋਏ ਤੇ ਕਾਫੀ ਸਾਰੇ ਕਸਟਮਰ ਇਹਨਾਂ ਦੇ ਇਲਾਕੇ 'ਚ ਸਾਡੇ ਕੋਲ ਕੰਮ ਕਰਵਾਉਣ ਵਾਸਤੇ ਹੁੰਦੇ ਆ। ਤੇ ਦੋਸਤੋ ਹੁਣ ਅਸੀਂ ਇਹਦਾ ਮੈਗਨੇਟ ਨੂੰ ਫਿੱਟ ਕਰ ਰਹੇ ਹਾਂ। ਮੈਗਨੇਟ ਫਿੱਟ ਕਰਨ ਤੋਂ ਬਾਅਦ ਫਿਰ ਇਹਦੀ ਟੈਮੀ ਚੈਨ ਦੀ ਜਿਹੜੀ ਟੈਮੇ ਤੋਂ ਮਿਲਾ ਕੇ ਤੁਹਾਨੂੰ ਓਕੇ ਕਰਕੇ ਦਿਖਾਉਂਦੇ ਆ। ਮੈਗਨੇਟ ਟਾਈਟ ਕਰਨੇ ਤੋਂ ਪਹਿਲਾਂ ਮੈਗਨੇਟ ਦਾ ਜਿਹੜਾ ਬੋਲਟ ਲਾਉਣਾ ਉਹ ਤੋਂ ਪਹਿਲਾਂ ਇੱਕ ਵਾਸ਼ਲ ਹੁੰਦੀ ਹੈ, ਵਾਸ਼ਲ ਲਾਜ਼ਮੀ ਲਾ ਕੇ ਤੇ ਫਿਰ ਮੈਗਨੇਟ ਨੂੰ ਟਾਈਟ ਕਰਨਾ। ਤੇ ਮੈਗਨੇਟ ਹੋਲਡਰ ਲਾ ਕੇ ਤੇ ਮੈਗਨੇਟ ਨੂੰ ਬੋਟੀ ਦੇ ਨਾਲ ਟਾਈਟ ਕਰਕੇ ਅੱਛੇ ਤਰੀਕੇ ਦੇ ਨਾਲ ਫਿਰ ਉਸ ਤੋਂ ਬਾਅਦ ਅਸੀਂ ਇਹਦੀ ਟਾਈਮਿੰਗ ਸੈੱਟ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਹੁਣ ਟਾਈਮਿੰਗ ਚੈਨ ਦੀ ਫਿਟਿੰਗ ਕਰਨ ਲੱਗੇ ਹਾਂ ਅਸੀਂ। ਤੇ ਇਹ ਦੇਖੋ ਤੁਹਾਡੇ ਸਾਹਮਣੇ ਬਿਲਕੁਲ ਆਸਾਨ ਤਰੀਕਾ ਵਾ ਟਾਈਮਿੰਗ ਚੈਨ ਦੀ ਫਿਟਿੰਗ ਕਰਨਾ और टाइमिंग मिलाना भी बिल्कुल आसान आ। ਇਹ ਨਵੀਂ ਟੈਕਨੋਲੋਜੀ ਦੇ ਨਾਲ ਅਸੀਂ ਇਹਦੀ ਹੁਣ ਟਾਈਮਿੰਗ ਸੈੱਟ ਕਰਨ ਲੱਗੇ ਆ ਤੇ ਕਾਫੀ ਦੂਰੋਂ ਦੂਰੋਂ ਲੋਕ ਸਾਡੇ ਕੋਲ ਆਉਂਦੇ ਆ ਟੈਕਨੋਲੋਜੀ ਦੇਖਣ ਵਾਸਤੇ। ਹਾਂਜੀ ਦੋਸਤੋ, ਇਹ ਦੇਖੋ ਟਾਈਮਿੰਗ ਬਿਲਕੁਲ ਓਕੇ ਹੋ ਗਈ ਆ। ਇਧਰੋਂ ਟੀ ਦਾ ਨਿਸ਼ਾਨ ਆ, ਉਧਰੋਂ ਇਹ ਨਿਸ਼ਾਨ ਆ ਤੇ ਤੁਹਾਡੇ ਸਾਹਮਣੇ ਆ ਮੈਂ। ਹਾਂਜੀ ਦੋਸਤੋ, ਇਹ ਦੇਖੋ ਟਾਈਮਿੰਗ ਅਸੀਂ ਸੈੱਟ ਕਰ ਲਈ ਆ। ਬੋਲਟ ਲਾ ਰਹੇ ਆ ਟਾਈਮਿੰਗ ਚੈਨ ਦੇ ਤੇ ਬੋਲਟ ਲਾਉਣ ਤੋਂ ਬਾਅਦ ਟਾਈਟ ਕਰਕੇ ਅੱਛੇ ਤਰੀਕੇ ਨਾਲ ਅਸੀਂ ਗੋਲ ਪਲੇਟ ਟਾਈਟ ਕਰ ਦਾਂਗੇ। ਟਾਈਮਿੰਗ ਚੈਨ ਬਿਲਕੁਲ ਫਿੱਟ ਹੋ ਗਈ ਆ। ਤੇ ਦੋਸਤੋ ਹੁਣ ਇਹਦੇ 'ਚ ਜਿਹੜੀ ਪਲੇ ਸੀ ਬਿਲਕੁਲ ਖਤਮ ਹੋ ਗਈ ਆ। ਹੁਣ ਗੱਡੀ ਸਟਾਰਟ ਕਰਾਂਗੇ। ਗੱਡੀ ਦੀ ਆਵਾਜ਼ ਜਿਹੜੀ ਖੌਫਨਾਕ ਇੰਜਨ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਸੀ ਬਿਲਕੁਲ ਖਤਮ ਹੋ ਗਈਆਂ। ਤੇ ਇਸ ਤਰੀਕੇ ਦੇ ਨਾਲ ਮੋਟਰਸਾਈਕਲ ਦੀ ਜਿਹੜੀ ਟਾਈਮਿੰਗ ਚੈਨ ਆ ਤੁਸੀਂ ਫਿਟਿੰਗ ਕਰ ਸਕਦੇ ਹੋ। ਬਿਲਕੁਲ ਆਸਾਨ ਤਰੀਕਾ ਵਾ। ਵੀਡੀਓ ਅੱਛੇ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਔਰ ਆਪਣੀਆਂ ਦੁਆਵਾਂ ਸਾਨੂੰ ਯਾਦ ਰੱਖਣਾ। ਪਾਕਿਸਤਾਨ ਜ਼ਿੰਦਾਬਾਦ।